ਜਿਹੜਾ ਰੋਡ ਹੈ ਇਧਰਲੇ ਪਾਸੇ ਸਾਡਾ ਮੌੜ ਹਲਕਾ ਹੈ, ਇਧਰਲੇ ਪਾਸੇ ਸਾਡਾ ਰਾਮਪੁਰਾ ਫੂਲ ਹਲਕਾ ਹੈ। ਠੀਕ ਹੈ ਜੀ, ਮੈਂ ਦੋਹਾਂ MLA ਨੂੰ, ਰਾਮਪੁਰਾ ਫੂਲ ਦੇ MLA ਨੂੰ ਵੀ ਬੇਨਤੀ ਕਰਦਾ ਤੇ ਸਰਦਾਰ ਸੁਖਵੀਰ ਸਿੰਘ ਮਾਈਸਰ ਖਾਨਾ ਜੀ ਨੂੰ ਵੀ ਬੇਨਤੀ ਕਰਦਾ ਵੀ ਇਹ ਉਹਨਾਂ ਦਾ ਵੀ ਹਲਕਾ ਬਣਦਾ। ਦੋਨੇ MLA ਨੂੰ ਮੈਂ ਫਿਰ ਬੇਨਤੀ ਕਰਦਾ ਵੀ ਇਹਦਾ ਜਲਦੀ ਤੋਂ ਜਲਦੀ ਇਹ ਖੁਦਾ ਕੇ ਹੱਲ ਕਰਾਉਣ, ਔਰ ਜੇ ਨਹੀਂ ਕਰਾ ਸਕਦੇ ਤਾਂ ਨੰਗੇ ਪੈਰੀ ਇੱਥੋਂ ਦੀ ਲੰਘ ਕੇ ਦਿਖਾਓ। ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਡਾ ਇਸ ਪਾਣੀ ਦਾ ਮਸਲਾ ਹੱਲ ਕਰਨ। ਇਹ 10 ਸਾਲਾਂ ਤੋਂ ਇਹੀ ਚੱਕਰ ਚੱਲਿਆ ਆਉਂਦਾ ਹੈ ਇੱਥੇ। ਆਹ ਪਾਣੀ ਨੇ ਸਾਡੇ ਪਿੰਡ ਦੇ ਵਿੱਚ ਨਰਕ ਬਣਾ ਛੱਡਿਆ। ਨਾ ਕੋਈ ਇੱਥੇ, ਸਾਰੇ ਮੰਤਰੀ ਲੰਘਦੇ ਆ, ਸਾਰੇ ਐਂਬੂਲੈਂਸਾਂ ਲੰਘਦੇ ਆ, ਸਾਰੇ ਸਰਕਾਰ ਐਸਟ੍ਰੀਮ DC ਸਾਹਿਬ ਵੀ ਇੱਥੋਂ ਸਾਰੇ ਲੰਘਦੇ ਆ। ਇੱਥੇ ਕੋਈ ਗੌਰ ਵੀ ਨਹੀਂ ਕਰਦਾ। ਅਸੀਂ ਸਭ ਨੂੰ ਕਹਿ ਕੇ ਹੰਭ ਗਏ ਅਤੇ ਉਹ ਕਹਿੰਦੇ ਵੀ ਅੱਜ ਕਰਦੇ ਹਾਂ, 10 ਦਿਨਾਂ ਨੂੰ ਕਰਦੇ ਹਾਂ। ਇੱਧਰ ਪਾਣੀ ਨਿਗਾਮਾ ਤੁਹਾਡਾ ਲੱਕੜ ਦਾ ਮੁੰਡਾ ਹਰ ਇੱਕ ਬੰਦਾ ਦੇ ਕੇ ਇੱਥੇ ਤੁਰ ਜਾਂਦਾ। ਕੋਈ ਇਹ ਸਾਡੀ ਕੋਈ ਸੁਣਵਾਈ ਨਹੀਂ, ਕੋਈ ਨਹੀਂ ਲੈਣ ਦੇਣਾ। ਅਸੀਂ ਟੇਲ 'ਤੇ ਬੈਠੇ ਹਾਂ, ਸਾਡਾ ਪਿੰਡ ਪਛੜਿਆ ਹੋਇਆ, ਸਾਰਿਆਂ ਨੂੰ ਪਿੱਛੋਂ ਇਹਨਾਂ ਨੇ ਕਰਤਾ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਇਹ ਪਾਣੀ ਖੜਾ ਹੈਗਾ ਇਹ ਕਾਫੀ ਲੰਬੇ ਸਮੇਂ ਤੋਂ ਖੜਾ ਹੈਗਾ ਗਾ, ਜਿਹੜਾ ਕਿ ਅਸੀਂ ਪਿਛਲੀ 15 ਅਗਸਤ ਨੂੰ ਅਸੀਂ ਘਰਾਓ ਕੀਤਾ ਸੀਗਾ। ਦੂਜੀ 15 ਅਗਸਤ ਵੀ ਲੰਘ ਚੁੱਕੀ ਆ, ਇਹਦਾ ਕੋਈ ਹੱਲ ਨਹੀਂ। ਇਹ ਤੁਸੀਂ ਦੋਨਾਂ ਸਾਈਡਾਂ 'ਤੇ ਦੇਖ ਸਕਦੇ ਹੋ, ਬਰਸਾਤ ਦਾ ਪਾਣੀ ਖੜਾ। ਇਹ ਪਾਣੀ ਜਿਹੜਾ ਹੈਗਾ ਛੋਟੀ ਜਿਹੀ ਬਾਰਿਸ਼ ਦਾ, ਜਦੋਂ ਕਿ ਰੱਬ ਅੱਖ ਜੀ ਦਿਖਾ ਦਿੰਦਾ ਨਾ ਵੀ ਮੈਂ ਮੀਂਹ ਪਾਊਂਗਾ, ਉਦੋਂ ਉੱਥੇ ਪਾਣੀ ਖੜ ਜਾਂਦਾ। ਜੇ ਕਿਤੇ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਕੋਈ ਜ਼ੋਰਦਾਰ ਮੀਂਹ ਪੈ ਗਿਆ ਤਾਂ ਇੱਥੇ ਲੱਗਦਾ ਵੀ 4-4 ਫੁੱਟ ਪਾਣੀ ਹੋ ਜੂਗਾ। ਇਹ ਪਾਣੀ ਹੈ ਜਿਹੜਾ ਘਰਾਂ 'ਚ ਵੀ ਵੜ ਜੂਗਾ, ਦੁਕਾਨਾਂ 'ਚ ਵੀ ਵੜ ਜੂਗਾ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਬਹੁਤ ਬੇਨਤੀ ਕਰ ਚੁੱਕੇ ਹਾਂ, ਪਰ ਹਾਲ ਤੱਕ ਇਹਦਾ ਕੋਈ ਹੱਲ ਨਹੀਂ। ਔਰ ਦੇਖੋ, ਸਾਡੇ ਤੋਂ 150 ਰੁਪਇਆ ਇਹ ਲੈਂਦੇ ਆ ਟੋਲ ਦਾ। ਇਹ ਟੋਲ ਵਾਲੇ ਨਾ ਤਾਂ ਦੀ ਸਫਾਈ ਕਰਦੇ ਆ, ਨਾ ਇਹ ਬਾਰਿਸ਼ ਦੇ ਪਾਣੀ ਦਾ ਕੋਈ ਪ੍ਰਬੰਧ ਕਰਦੇ ਆ। ਉੱਪਰ ਦੇਖ ਲਓ, ਨਾ ਕੋਈ ਲਾਈਟ ਜਗਦੀ ਹੈ। ਬਹੁਤ ਚਿਰ ਤੋਂ ਅਸੀਂ ਲਾਈਟਾਂ ਵਾਸਤੇ ਜਾਏ, 5 ਵਾਰੀ ਅਸੀਂ ਘੱਟੋ ਘੱਟ ਟੋਲ ਨੂੰ ਪ੍ਰਸ਼ਾਸਨ ਨੂੰ ਲਿਖਤੀ ਰੂਪ ਵੀ ਭੇਜ ਚੁੱਕੇ ਹਾਂ, ਜਿਹੜੀ ਕਿ ਹਾਲ ਤੱਕ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਭਗਵੰਤ ਮਾਨ ਸਾਹਿਬ ਜੀ ਨੂੰ ਫਿਰ ਬੇਨਤੀ ਕਰਦੇ ਹਾਂ ਵੀ ਸਾਡੇ ਸ਼ਹਿਰ ਵੱਲ ਕੋਈ ਮਾੜਾ ਮੋਟਾ ਧਿਆਨ ਕਰਨ। ਇੱਥੇ ਛੋਟੇ ਛੋਟੇ ਬੱਚੇ ਜਿਹੜੇ ਸਕੂਲਾਂ 'ਚ ਜਾਂਦੇ ਆ, ਬੜੇ ਦੁਖੀ ਹੁੰਦੇ ਆ। 18 ਤੋਂ ਲੈ ਕੇ 20 ਪੈਨਾਂ ਸਕੂਲਾਂ ਦੇ ਬੱਚਿਆਂ ਦੀਆਂ ਇੱਥੋਂ ਲੰਘਦੀਆਂ। ਅੱਜ 2 ਪਲਟ ਗਏ ਟੈਂਪੂ, ਬੱਚੇ ਡਿੱਗ ਪਏ ਸਾਰੇ। 2 ਟੈਂਪੂ ਅੱਜ ਪਲਟੇ, ਔਰ ਜਿਹਦੇ ਵਿੱਚੋਂ ਬੱਚੇ ਪਾਣੀ ਵਿੱਚ ਡਿੱਗ। 15-20 ਬੱਚਿਆਂ ਦੇ ਵਰਦੀਆਂ ਨਿਬੜੀਆਂ, ਸਾਰਾ ਕੁਝ ਨਾਲ ਚੱਟਾਂ ਵੱਜੀਆਂ, ਰਗੜਾ ਵੱਜੀਆਂ ਉਹਨਾਂ ਦੇ, ਬੱਚਿਆਂ ਦੇ ਰਗੜਾ ਵੱਜੀਆਂ, ਡਰੈਸਾਂ ਉਹਨਾਂ ਦੀਆਂ ਪਾੜ ਗਈਆਂ, ਵਿਚਾਰਿਆਂ ਦੀਆਂ ਗੰਦੀਆਂ ਹੋ ਗਈਆਂ। ਤੋ ਕੋਈ ਵੱਡਾ ਨੁਕਸਾਨ ਹੋਣ ਤੋਂ ਪਹਿਲਾਂ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਾਡੀ ਗੱਲ SDM ਸਾਹਿਬ ਫੂਲ ਜੀ ਨੇ ਬੜੇ ਧਿਆਨ ਨਾਲ ਸੁਣੀ ਸੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਇਹ ਅਸੀਂ ਜਲਦੀ ਪ੍ਰਬੰਧ ਕਰਾਂਗੇ। ਅਸੀਂ SDM ਸਾਹਿਬ ਬਹੁਤ ਵਧੀਆ ਬੰਦੇ ਨੇ, ਅਸੀਂ ਉਹਨਾਂ ਨੂੰ ਫਿਰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਸ ਦਾ ਪ੍ਰਬੰਧ ਕਰਾਉਣ, ਨਹੀਂ ਇੱਥੇ ਕਿਸੇ ਵੇਲੇ ਵੀ ਵੱਡਾ ਹਾਦਸਾ ਹੋ ਸਕਦਾ। ਕੋਈ ਵੀ ਐਂਬੂਲੈਂਸ ਹੈ ਉਹਨੇ ਇੱਥੋਂ ਦੀ ਲੰਘਣਾ। ਠੀਕ ਹੈ ਜੀ, ਸਾਡੇ ਜਿਹੜੇ ਸ਼ਰਧਾਲੂ ਹੈ ਜੀ ਦਾ ਇੱਧਰ ਡੇਰਾ, ਘੱਟੋ ਘੱਟ 2000 ਜਿਹੜਾ ਉਹਨਾਂ ਦਾ ਸ਼ਰਧਾਲੂ ਹੈ ਇੱਥੋਂ ਦੀ ਡੇਲੀ ਲੰਘਦਾ। ਤਾਂ ਕਿਰਪਾ ਕਰਕੇ ਅਸੀਂ ਫਿਰ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਇਸ ਵੱਲ ਧਿਆਨ ਦੇਣ। ਇੱਥੇ ਲੋਕਾਂ ਦਾ ਬਹੁਤ ਹੀ ਨਰਕ ਵਾਲਾ ਜੀਵਨ ਹੋਇਆ ਪਿਆ, ਮੱਖੀਆਂ ਮੱਛਰ ਪਤਾ ਨਹੀਂ ਕੀ ਕੀ ਬਿਮਾਰੀਆਂ ਫੈਲਣ ਦਾ ਖਤਰਾ ਹੋਇਆ ਪਿਆ। ਸੋ ਕਿਰਪਾ ਕਰਕੇ ਇਹਨੂੰ ਜਲਦੀ ਤੋਂ ਜਲਦੀ ਇਹਦਾ ਪ੍ਰਬੰਧ ਕੀਤਾ। ਇਹਨਾਂ ਨੂੰ ਅਰਜ਼ ਕਰਦੇ ਹਾਂ ਜੀ, ਸਾਦਾ ਛੇਤੀ ਛੇਤੀ ਹੱਲ ਕਰ ਦੇਣ, ਅਤੇ ਨਹੀਂ ਅਸੀਂ ਨਾਲ ਤਾਂ ਰੋਡ ਜਾਮ ਕਰਾਂਗੇ, ਨਾਲ ਟੂਲ ਬੰਦ ਕਰਾਂਗੇ।
ਜਿੰਨਾ ਚਿਰ ਕਰਦੇ ਨਹੀਂ ਉਹਨਾਂ ਚਿਰ ਟੂਰ ਬੰਦ ਰਹੂਗਾ। ਫਿਰ ਇਹ ਐਂ ਨਾ ਸਮਝਣ ਵੀ ਇਹ ਇਕੱਲੇ ਦੇ ਇਕੱਲਿਆਂ ਨੇ ਕਹਿ ਤਾ, ਇਹਨੇ ਦੋ ਬੰਦੇ ਤੁਰ ਕੇ ਕਹਿ ਤਾਂ 5 ਵਾਰੀ ਮੈਂ ਆਪ ਨੋਟਿਸ ਦੇ ਕੇ ਆਇਆ, ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਕੋਈ ਗੱਲ ਨਹੀਂ ਸੁਣੀ। ਨਾ ਲਾਈਟਾਂ ਚੱਲਦੀਆਂ, ਚੋਰੀ ਰੋਜ਼ ਤੇਲ ਨਿਕਲਦਾ, ਰੋਜ਼ ਲੋਕਾਂ ਦੀਆਂ ਜੇਬਾਂ ਲੁੱਟਦੀਆਂ, ਮੋਟਰਸਾਈਕਲ ਖੋਹਦੇ ਚੋਰ ਹਨੇਰੇ 'ਚ, ਅਤੇ ਕੁਛ ਨਹੀਂ ਕਰਦੇ ਇਹ ਡੱਕਾ ਵੀ। ਇਹਨਾਂ ਸਰਕਾਰ ਇੱਦੂ ਦਾ ਸਰਕਾਰ ਸਾਰੀ ਵੀ ਬਹਿ ਜੇ ਪਾਸੇ ਹੋ ਕੇ ਅਸੀਬਾ ਦੇ ਦੇ ਵੀ ਸਾਥੋਂ ਹੁੰਦਾ ਨਹੀਂ, ਤੁਸੀਂ ਆਪ ਕਰੋ, ਅਸੀਂ ਆਪਦੀ ਰਾਖੀ ਆਪ ਕਰ ਲਈਏ। ਫਿਰ ਸਾਨੂੰ ਟੈਕਸ ਕਾਹਦਾ ਲਾਉਂਦੇ ਆ? ਸਾਨੂੰ ਡੱਬੀ ਸਿੱਖਾਂ ਦੀ ਡੱਬੀ 'ਤੇ ਵੀ 12 ਪੈਸੇ 88 ਪੈਸੇ ਟੈਕਸ ਹੈ, ਇੰਨਾ ਟੈਕਸ ਲੈਂਦੇ ਆ ਅਤੇ ਕਰਦੇ ਡੱਕਾ ਨਹੀਂ।